ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਨਿਊਜ਼ ਬੁਲਟਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵਿੱਤ ਮੰਤਰੀ ਕ੍ਰਿਸਟੀਆ ਫਿਨਲੈਂਡ ਨੇ ਬਜਟ 2024 ਕੀਤਾ ਪੇਸ਼। 52.9 ਬਿਲੀਅਨ ਡਾਲਰ ਖਰਚਣ ਦੀ ਯੋਜਨਾ ਉਲੀਕੀ। ਹਾਊਸਿੰਗ ਨੂੰ ਲੈ ਕੇ ਬਜਟ 2024 ਦੇ ਰਾਹੀਂ ਕੀਤਾ ਗਿਆ ਨਿਵੇਸ਼। 8.5 ਬਿਲੀਅਨ ਡਾਲਰ ਹਾਊਸਿੰਗ ਲਈ ਕੀਤੇ ਗਏ ਅਲਾਟ। ਬਜਟ ਦੇ ਰਾਹੀਂ ਅਮੀਰ ਕੈਨੇਡੀਅਨਸ ਤੇ ਟੈਕਸ ਵਾਧਾ ਸ਼ਾਮਿਲ। 1% ਤੋਂ ਘੱਟ ਕੈਨੇਡੀਅਨਸ ਹੋਣਗੇ ਪ੍ਰਭਾਵਿਤ। ਅਲਬਰਟਾ ਨੇ ਫੈਡਰਲ ਸਰਕਾਰ ਦੇ ਬਜਟ ਤੇ ਚੁੱਕੇ ਕਈ ਤਰ੍ਹਾਂ ਦੇ ਸਵਾਲ। 2024 ਦੇ ਬਜਟ ਦਾ ਜਵਾਬ ਦੇਣ ਲਈ ਐਡਮਿੰਟਨ 'ਚ ਕੀਤੀ ਪ੍ਰੈਸ ਕਾਨਫਰੰਸ। ਤੇ ਹੁਣ ਖਬਰਾਂ ਵਿਸਥਾਰ ਨਾਲ। ਵਿੱਤ ਮੰਤਰੀ ਕ੍ਰਿਸਟੀਆ ਫਿਨਲੈਂਡ ਨੇ ਬਜਟ 2024 ਪੇਸ਼ ਕਰ ਦਿੱਤਾ ਹੈ। ਫੈਡਰਲ ਦੇ ਨਵੇਂ ਬਜਟ ਵਿੱਚ ਅਗਲੇ 5 ਸਾਲਾਂ ਲਈ ਨਵੇਂ ਖਰਚਿਆਂ ਵਿੱਚ ਲਗਭਗ 52.9 ਬਿਲੀਅਨ ਡਾਲਰ ਖਰਚਣ ਦੀ ਯੋਜਨਾ ਉਲੀਕੀ ਗਈ ਹੈ। ਇਹ ਕੁਝ ਮਹੀਨੇ ਪਹਿਲਾਂ ਜਾਰੀ ਕੀਤੇ ਗਏ ਫਾਲ ਇਕਨੋਮਿਕ ਸਟੇਟਮੈਂਟ ਨਾਲੋਂ ਕਿਤੇ ਵੱਧ ਰਾਸ਼ੀ ਹੈ। ਨਵੇਂ ਖਰਚਿਆਂ ਨੂੰ ਪੂਰਾ ਕਰਨ ਲਈ ਫਿਨਲੈਂਡ ਨੇ ਨੀਤੀ ਵਿੱਚ ਬਦਲਾਅ ਕੀਤੇ ਨੇ। ਫੈਡਰਲ ਸਰਕਾਰ ਅਗਲੇ 5 ਸਾਲਾਂ ਵਿੱਚ ਯੋਜਨਾਬੱਧ ਨਾਲੋਂ 52.9 ਬਿਲੀਅਨ ਡਾਲਰ ਵੱਧ ਖਰਚ ਕਰੇਗੀ। ਵਿੱਤ ਮੰਤਰੀ ਕ੍ਰਿਸਟੀਆ ਫਿਨਲੈਂਡ ਦਾ ਅਨੁਮਾਨ ਹੈ ਕਿ ਫੈਡਰਲ ਸਰਕਾਰ ਵੱਲ ਇਸ ਵਿੱਤੀ ਸਾਲ ਵਿੱਚ 40 ਬਿਲੀਅਨ ਡਾਲਰ ਦਾ ਘਾਟਾ ਹੋਵੇਗਾ। ਬਜਟ ਵਿੱਚ ਹਾਊਸਿੰਗ ਲਈ 8.5 ਬਿਲੀਅਨ ਡਾਲਰ ਨਵੇਂ ਖਰਚੇ ਸ਼ਾਮਿਲ ਨੇ। ਹੋਰ ਵੱਡੇ ਖਰਚਿਆਂ ਵਿੱਚ 6 ਬਿਲੀਅਨ ਡਾਲਰ ਦਾ ਕੈਨੇਡਾ ਡਿਸੇਬਿਲਟੀ ਬੈਨੀਫਿਟ ਅਤੇ 1 ਬਿਲੀਅਨ ਡਾਲਰ ਦਾ ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਸ਼ਾਮਿਲ ਹੈ। ਫੈਡਰਲ ਸਰਕਾਰ ਨਵੇਂ ਮਾਲੀਏ ਵਿੱਚ ਅੰਦਾਜ਼ਨ 19 ਬਿਲੀਅਨ ਡਾਲਰ ਇਕੱਠਾ ਕਰਨ ਲਈ ਅਮੀਰਾਂ ਅਤੇ ਕਾਰਪੋਰੇਸ਼ਨਾਂ ਦੁਆਰਾ ਕੀਤੇ ਜਾਣ ਵਾਲੇ ਪੂੰਜੀ ਲਾਭ ਟੈਕਸਾਂ ਵਿੱਚ ਵਾਧਾ ਕਰੇਗੀ। ਵਧ ਰਹੇ ਸਰਕਾਰੀ ਕਰਜ਼ੇ ਦੀਆਂ ਕਿਸ਼ਤਾਂ ਦੀ ਲਾਗਤ ਕਾਫੀ ਵੱਧ ਗਈ ਹੈ। ਇਹ ਹੁਣ ਕੁਝ ਮਹੀਨੇ ਪਹਿਲਾਂ ਦੇ ਹੀ ਅਨੁਮਾਨ ਤੋਂ ਲਗਭਗ 2 ਬਿਲੀਅਨ ਡਾਲਰ ਵੱਧ ਹੈ। ਸਰਕਾਰ ਇਸ ਸਾਲ ਹੈਲਥ ਕੇਅਰ ਦੇ ਮੁਕਾਬਲੇ ਆਪਣੇ ਕਰਜ਼ੇ ਦੀ ਕਿਸ਼ਤ ਭਰਨ ਤੇ ਜ਼ਿਆਦਾ ਖਰਚ ਕਰੇਗੀ। ਸਰਕਾਰ ਦਾ ਕਹਿਣਾ ਹੈ ਕਿ ਅਗਲੇ 5 ਸਾਲਾਂ ਵਿੱਚ ਨਵੇਂ ਮਾਲੀਏ ਵਿੱਚ ਲਗਭਗ 21.9 ਬਿਲੀਅਨ ਡਾਲਰ ਪੈਦਾ ਕੀਤੇ ਜਾਣਗੇ। ਇਹ ਪੈਸਾ ਉੱਚ ਪੂੰਜੀ ਲਾਭ ਟੈਕਸ ਅਤੇ ਸਿਗਰਟ ਅਤੇ ਵੇਪਿੰਗ ਉਤਪਾਦਾਂ ਤੇ ਆਬਕਾਰੀ ਟੈਕਸਾਂ ਦੇ ਵਾਧੇ 'ਚੋਂ ਆਉਣਾ ਹੈ। 2024-25 ਵਿੱਤੀ ਸਾਲ ਦਾ ਬਜਟ ਘਾਟਾ ਕਰੀਬ 40 ਬਿਲੀਅਨ ਡਾਲਰ ਹੋਵੇਗਾ। ਭਾਵੇਂ ਸਰਕਾਰ ਖਰਚੇ ਵਧਾ ਰਹੀ ਹੈ, ਪਰ ਉਸ ਦਾ ਕਹਿਣਾ ਹੈ ਕਿ ਬਿਹਤਰ ਆਰਥਿਕ ਵਿਕਾਸ ਅਤੇ ਵਧੇਰੇ ਟੈਕਸ ਘਾਟੇ ਨੂੰ ਕਾਬੂ ਵਿੱਚ ਰੱਖਣਗੇ। ਸਰਕਾਰੀ ਕਰਜ਼ਾ ਵਧਿਆ ਹੈ। ਕੈਨੇਡਾ ਸਿਰ ਲਗਾਤਾਰ ਵਾਧਾ ਕਰਜ਼ਾ ਸਰਕਾਰੀ ਖਾਤੇ ਨੂੰ ਬਹੁਤ ਮਹਿੰਗਾ ਪੈ ਰਿਹਾ ਹੈ। ਪਿਛਲੇ 9 ਸਾਲਾਂ ਵਿੱਚ ਸਰਕਾਰੀ ਕਰਜ਼ਾ ਵਧ ਕੇ 1.4 ਟ੍ਰਿਲੀਅਨ ਡਾਲਰ ਹੋ ਗਿਆ ਹੈ। ਇਸ ਕਰਜ਼ੇ ਨੂੰ ਦੁਬਾਰਾ ਫਾਈਨੈਂਸ ਕਰਵਾਉਣ ਲਈ ਵਧੇਰੇ ਵਿਆਜ ਦਰਾਂ ਅਦਾ ਕਰਨੀਆਂ ਪੈ ਰਹੀਆਂ ਨੇ। ਨਵੰਬਰ ਵਿੱਚ ਲਗਾਏ ਅਨੁਮਾਨਾਂ ਨਾਲੋਂ ਜ਼ਿਆਦਾ ਸਰਕਾਰੀ ਕਰਜ਼ੇ ਤੇ ਇਸ ਸਾਲ 2 ਬਿਲੀਅਨ ਡਾਲਰ ਤੋਂ ਵੱਧ ਦੀ ਲਾਗਤ ਆਵੇਗੀ। 20 ਸਾਲ ਵਿੱਚ ਸਭ ਤੋਂ ਵੱਧ ਵਿਆਜ ਦਰਾਂ ਕਰਕੇ ਫੈਡਰਲ ਸਰਕਾਰ ਦੀ ਕਰਜ਼ੇ ਦੀ ਲਾਗਤ 2020-21 ਦੀ 20.3 ਬਿਲੀਅਨ ਡਾਲਰ ਤੋਂ ਵੱਧ ਕੇ 2024-25 ਵਿੱਚ 54.1 ਬਿਲੀਅਨ ਡਾਲਰ ਹੋ ਗਈ ਹੈ। ਇਸ ਦਾ ਮਤਲਬ ਹੈ ਕਿ ਸਰਕਾਰ ਇਸ ਸਾਲ ਹੈਲਥ ਕੇਅਰ ਦੇ ਮੁਕਾਬਲੇ ਆਪਣੇ ਕਰਜ਼ੇ ਦੀ ਕਿਸ਼ਤ ਭਰਨ ਤੇ ਜ਼ਿਆਦਾ ਖਰਚ ਕਰਨ ਜਾ ਰਹੀ ਹੈ। ਵਿੱਤ ਮੰਤਰੀ ਕ੍ਰਿਸਟੀਆ ਫਿਨਲੈਂਡ ਨੇ ਫੈਡਰਲ ਸਰਕਾਰ ਦੇ 2024 ਦੇ ਬਜਟ ਨੂੰ ਪੇਸ਼ ਕਰਨ ਵੇਲੇ ਹਾਊਸਿੰਗ ਸੰਕਟ ਬਾਰੇ ਚਰਚਾ ਕੀਤੀ। ਬਜਟ ਵਿੱਚ ਰਿਹਾਇਸ਼ ਸੰਕਟ ਨੂੰ ਦੂਰ ਕਰਨ ਵਿੱਚ ਮਦਦ ਕਰਨ ਲਈ 8.5 ਬਿਲੀਅਨ ਡਾਲਰ ਹੋਰ ਅਲਾਟ ਕੀਤੇ ਗਏ ਨੇ। ਇਸ ਰਾਹੀਂ ਨੌਜਵਾਨਾਂ ਦੇ ਘਰ ਖਰੀਦਣ ਦੇ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਦਾ ਮੰਨਣਾ ਹੈ ਕਿ ਇਸ ਦੇ ਰਿਹਾਇਸ਼ੀ ਉਪਾਅ 2031 ਤੱਕ ਲਗਭਗ 40 ਲੱਖ ਹੋਰ ਨਵੇਂ ਘਰ ਬਣਾਉਣਗੇ। ਵਿੱਤ ਮੰਤਰੀ ਨੇ ਹਾਊਸਿੰਗ ਐਕਸਲਰੇਟਰ ਫੰਡ ਰਾਹੀਂ ਮਿਊਨਿਸਪੈਲਿਟੀਜ਼ ਨੂੰ ਹੋਰ ਨਕਦੀ ਭੇਜਣ, ਘੱਟ ਵਰਤੋਂ ਵਾਲੀਆਂ ਜਨਤਕ ਜ਼ਮੀਨਾਂ ਤੇ ਕੈਨੇਡਾ ਪੋਸਟ ਆਊਟਲੈਟਾਂ ਤੇ ਹੋਰ ਘਰ ਬਣਾਉਣ, ਵੱਧ ਰਹੇ ਭਾਈਚਾਰਿਆਂ ਵਿੱਚ ਨਵੇਂ ਪਾਣੀ ਅਤੇ ਠੋਸ ਰਹਿੰਦ ਖੂੰਹਦ ਦੇ ਬੁਨਿਆਦੀ ਢਾਂਚੇ ਲਈ ਚੈੱਕ ਕੱਟਣ, ਅਰਬਾਂ ਡਾਲਰ ਦੀ ਪੇਸ਼ਕਸ਼ ਕਰਨ ਲਈ ਪੈਸੇ ਦਿੱਤੇ ਨੇ। ਨਵੇਂ ਕਿਰਾਏ ਦੇ ਨਿਰਮਾਣ ਅਤੇ ਸੈਕੰਡਰੀ ਸੂਟਾਂ ਨੂੰ ਉਤਸ਼ਾਹਿਤ ਕਰਨ ਅਤੇ ਗੈਰ ਮੁਨਾਫਿਆਂ ਨੂੰ ਮੌਜੂਦਾ ਕਿਰਾਏ ਦੇ ਘਰ ਪ੍ਰਾਪਤ ਕਰਨ ਅਤੇ ਉਹਨਾਂ ਨੂੰ ਕਿਫਾਇਤੀ ਰੱਖਣ ਵਿੱਚ ਮਦਦ ਕਰਨ ਲਈ ਕਰਜ਼ੇ ਵੀ ਦਿੱਤੇ ਜਾ ਰਹੇ ਨੇ। We're investing to kickstart the construction of more rental apartments and more affordable housing across our country. We're topping up the Housing Accelerator Fund, which is doing exactly what we intended and exactly what Canada needs, cutting through red tape and breaking down zoning barriers. This innovative fund is at the vanguard of a housing revolution in Canada and is fast-tracking the creation of new homes. We're making the math work for builders by cutting federal taxes on new apartment construction, breaking down regulatory and zoning barriers, providing direct low-cost financing, and making more government land available for building.
we are putting into action a plan to build nearly 4 million homes by 2031 and to unlock the door to the middle class for more young Canadians. For first-time buyers, we will be extending the maximum amortization period of a mortgage to 30 years on new builds, including condos. That means lower monthly payments and greater opportunity for young people to get those first keys of their own. Combined with tax-free ways to save for a first down payment through the tax-free first home savings account and the enhanced home buyers plan, the longer amortization period will ensure more younger Canadians are able to afford that first home and take that next big step into a prosperous middle class life. ਸਰਕਾਰ ਨੇ ਹੋਰ ਉਪਾਵਾਂ ਦੇ ਨਾਲ-ਨਾਲ ਪਹਿਲਾਂ ਹੀ ਚੰਗੀ ਤਰ੍ਹਾਂ ਗਾਹਕੀ ਵਾਲੇ ਟੈਕਸ ਮੁਕਤ ਬਚਤ ਖਾਤੇ ਨੂੰ ਬਣਾਉਣ ਰੱਖਣ ਲਈ ਮਾਰਗੇਜ ਅਮੋਰਟਾਈਜ਼ੇਸ਼ਨ ਸ਼ਰਤਾਂ ਨੂੰ ਵਧਾਉਣ ਅਤੇ ਕੁਝ ਪਹਿਲੇ ਘਰ ਖਰੀਦਦਾਰਾਂ ਲਈ RRSP ਕਢਵਾਉਣ ਦੀ ਸੀਮਾ ਨੂੰ ਵਧਾਉਣ ਲਈ ਵੀ ਵਚਨਬੱਧਤਾ ਪ੍ਰਗਟਾਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉਹਨਾਂ ਦੇ ਕੈਬਨਿਟ ਮੰਤਰੀਆਂ ਨੇ ਫੈਡਰਲ ਬਜਟ ਤੋਂ ਪਹਿਲਾਂ ਦੇਸ਼ ਭਰ ਦਾ ਟੂਰ ਕਰਕੇ ਕਈ ਐਲਾਨ ਕੀਤੇ ਨੇ। ਫੈਡਰਲ ਬਜਟ ਵਿੱਚ ਸਭ ਤੋਂ ਅਮੀਰ ਕੈਨੇਡੀਅਨਸ ਦੇ ਟੈਕਸ ਵਾਧਾ ਸ਼ਾਮਿਲ ਹੋਣ ਦੀ ਖਬਰ ਸਾਹਮਣੇ ਆਈ ਸੀ। ਇਹ ਸਪਸ਼ਟ ਨਹੀਂ ਸੀ ਕਿ ਟੈਕਸ ਉਪਾਅ ਕਿਸ ਤਰ੍ਹਾਂ ਦਾ ਹੋਵੇਗਾ, ਪਰ ਸੀਨੀਅਰ ਲਿਬਰਲ ਸੂਤਰਾਂ ਨੇ ਮੀਡੀਆ ਨੂੰ ਦੱਸਿਆ ਕਿ ਇਹ 1% ਤੋਂ ਘੱਟ ਕੈਨੇਡੀਅਨਸ ਨੂੰ ਪ੍ਰਭਾਵਿਤ ਕਰੇਗਾ। ਮੌਜੂਦਾ ਵਿਵਸਥਾ ਦੇ ਤਹਿਤ ਪੂੰਜੀ ਲਾਭ ਦਾ ਸਿਰਫ 50% ਟੈਕਸ ਯੋਗ ਹੈ। ਜੇਕਰ ਕੋਈ ਟੈਕਸ ਦਾਤਾ ਕਿਸੇ ਸੰਪत्ति ਜਿਵੇਂ ਕਾਟੇਜ, ਇੱਕ ਨਿਵੇਸ਼ ਸੰਪत्ति, ਇੱਕ ਸਟਾਕ ਜਾਂ ਮਿਊਚੁਅਲ ਫੰਡ ਨੂੰ ਆਪਣੇ ਵੱਲੋਂ ਖਰਚ ਕੀਤੀ ਰਕਮ ਨਾਲੋਂ $1 ਲੱਖ ਤੋਂ ਵੱਧ ਵਿੱਚ ਵੇਚਦਾ ਹੈ ਤਾਂ ਉਹਨਾਂ ਨੂੰ ਉਸ ਲਾਭ ਦੇ $50,000 ਤੇ ਹੀ ਟੈਕਸ ਲਗਾਇਆ ਜਾਂਦਾ ਹੈ। ਇਸ ਨਵੇਂ ਬਜਟ ਦੇ ਨਾਲ $2.5 ਲੱਖ ਪ੍ਰਤੀ ਸਾਲ ਤੋਂ ਵੱਧ ਦੇ ਪੂੰਜੀ ਲਾਭ ਦੇ ਪਾਤਰ ਵਿਅਕਤੀਆਂ ਲਈ ਅਤੇ ਕਾਰਪੋਰੇਸ਼ਨਾਂ ਤੇ ਟਰਸਟਾਂ ਤੇ ਸਾਰੇ ਪੂੰਜੀ ਲਾਭਾਂ ਲਈ ਇਹ ਦਰ 2/3 ਹੋ ਜਾਵੇਗੀ। ਕਾਰੋਬਾਰਾਂ ਵੱਲੋਂ ਇਸ ਫੈਸਲੇ ਦੀ ਆਲੋਚਨਾ ਹੋਣੀ ਤੈਅ ਹੈ, ਪਰ ਲਿਬਰਲ ਸਰਕਾਰ ਨੂੰ 2025 ਤੱਕ ਸਮਰਥਨ ਦੇ ਰਹੀ NDP ਦੇ ਲੀਡਰ ਜਗਮੀਤ ਸਿੰਘ ਇਸ ਫੈਸਲੇ ਦਾ ਸਵਾਗਤ ਕਰ ਰਹੇ ਨੇ, ਕਿਉਂਕਿ ਉਹ ਦਲੀਲ ਦਿੰਦੇ ਨੇ ਕਿ ਮੋਟੀ ਕਮਾਈ ਕਰ ਰਹੀਆਂ ਵੱਡੀਆਂ ਕਾਰਪੋਰੇਸ਼ਨਾਂ ਨੂੰ ਮੁਲਕ ਵਿੱਚ ਬਣਦਾ ਹਿੱਸਾ ਪਾਉਣਾ ਚਾਹੀਦਾ ਹੈ। ਲਿਬਰਲ ਸਰਕਾਰ ਨਵੇਂ ਐਲਾਨਾਂ ਵਿੱਚ ਅਗਲੇ ਕੁਝ ਸਾਲਾਂ ਦੌਰਾਨ $38 ਬਿਲੀਅਨ ਤੋਂ ਵੱਧ ਦੀਆਂ ਵਚਨਬੱਧਤਾਵਾਂ ਕਰ ਚੁੱਕੀ ਹੈ। ਇਸ ਵਿੱਚ $17 ਬਿਲੀਅਨ ਲੋਨ ਆਧਾਰਿਤ ਪ੍ਰੋਗਰਾਮਾਂ ਦੇ ਨੇ ਅਤੇ $21 ਬਿਲੀਅਨ ਦਾ ਸਰਕਾਰੀ ਖਰਚ ਸ਼ਾਮਿਲ ਹੈ। ਕਿਉਂਕਿ ਬਜਟ ਵਿੱਚ ਖਰਚੇ ਵਾਲਾ ਪੱਖ ਪਹਿਲਾਂ ਤੋਂ ਹੀ ਜਨਤਕ ਹੈ, ਇਸ ਲਈ ਮੰਗਲਵਾਰ ਦੇ ਬਜਟ ਵਿੱਚ ਇਸ ਨੁਕਤੇ ਤੇ ਧਿਆਨ ਕੇਂਦਰਿਤ ਹੋਣ ਲਈ ਕਿਹਾ ਗਿਆ ਸੀ ਕਿ ਸਰਕਾਰ ਨਵੇਂ ਪ੍ਰੋਗਰਾਮਾਂ ਲਈ ਭੁਗਤਾਨ ਕਿੱਥੋਂ ਕਰਨ ਦਾ ਇਰਾਦਾ ਰੱਖਦੀ ਹੈ। ਦੱਸ ਦਈਏ ਕਿ ਟਰੂਡੋ ਸਰਕਾਰ ਪਿਛਲੇ ਸਮੇਂ ਵਿੱਚ ਅਮੀਰ ਕੈਨੇਡੀਅਨਸ ਨੂੰ ਨਿਸ਼ਾਨਾ ਬਣਾਉਣ ਵਾਲੇ ਟੈਕਸ ਬਦਲਾਅ ਕਰ ਚੁੱਕੀ ਹੈ। ਆਟਵਾ ਦੇ ਸਭ ਤੋਂ ਨਵੇਂ ਬਜਟ ਨੂੰ ਅਲਬਰਟਾ ਵਿੱਚ ਮਿਸ਼ਰਤ ਸਮੀਖਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਸਵਾਲ ਚੁੱਕੇ ਜਾ ਰਹੇ ਨੇ ਕਿ ਪ੍ਰਸਤਾਵਿਤ ਸੁਧਾਰ ਅਸਲ ਵਿੱਚ ਦੇਸ਼ ਦੇ ਹਾਊਸਿੰਗ ਸੰਕਟ ਨੂੰ ਕਿਵੇਂ ਹੱਲ ਕਰਨਗੇ। ਅਲਬਰਟਾ ਦੇ ਵਿੱਤ ਮੰਤਰੀ ਨੇਟ ਹਾਰਨਰ ਨੇ ਫੈਡਰਲ ਸਰਕਾਰ ਦੇ 2024 ਦੇ ਬਜਟ ਦਾ ਜਵਾਬ ਦੇਣ ਲਈ ਐਡਮਿੰਟਨ ਵਿੱਚ ਇੱਕ ਨਿਊਜ਼ ਕਾਨਫਰੰਸ ਕੀਤੀ। ਫੈਡਰਲ ਲਿਬਰਲ ਸਰਕਾਰ ਨੇ ਨੌਜਵਾਨ ਕੈਨੇਡੀਅਨਾਂ ਦੀ ਮਦਦ ਕਰਨ ਦੇ ਵਾਅਦਿਆਂ ਨਾਲ ਆਪਣਾ 2024 ਦਾ ਬਜਟ ਪੇਸ਼ ਕੀਤਾ। ਅਲਬਰਟਾ ਦੇ ਵਿੱਤ ਮੰਤਰੀ ਨੇਟ ਹਾਰਨਰ ਨੇ ਇਹ ਕਹਿ ਕੇ ਬਜਟ ਦਾ ਜਵਾਬ ਦਿੱਤਾ ਹੈ ਕਿ ਫੈਡਰਲ ਸਰਕਾਰ ਨੇ ਕੈਨੇਡੀਅਨਾਂ ਨੂੰ ਓਵਰ ਟੈਕਸਿੰਗ ਅਤੇ ਓਵਰ ਰੈਗੂਲੇਟ ਕਰਕੇ ਕੈਨੇਡਾ ਵਿੱਚ ਮਹਿੰਗਾਈ ਸੰਕਟ ਤੇ ਗੈਸੋਲੀਨ ਪਾ ਦਿੱਤਾ ਹੈ। Today, the federal finance minister tabled her budget, and once again, the federal government has poured gasoline on the inflation crisis in Canada, not least by increasing the carbon tax on gasoline. Federal finances are deteriorating, and there's complete lack of plan to return to balance. This budget overspends, overtaxes, overregulates, and will harm productivity, affordability, and economic growth. There are no measures to address the affordability crisis in the short term. Former Bank of Canada Governor David Dodge said, "Without even seeing this budget, I think this is likely to be the worst budget since the budget of 1982, in the sense of pointing us in the wrong direction as to how we go about raising the incomes of Canadians and actually making Canadians feel better over the medium term." I'm afraid he was right. As the current Bank of Canada Governor Tiff Macklem said in the fall, government spending is starting to get in the way of getting inflation back to target. Last week, Scotiabank validated this position in their analysis that read, and I quote, "If not for such spending by the feds and provinces, the Bank of Canada would not have had to hike its policy rate by as much as it has and might have already been in a position to begin easing."
They are trying to bribe Canadians with the deficit, fueling inflation that is hurting all Canadians. Their theme was supposedly intergenerational fairness, and yet they are saddling younger generations with their 10th consecutive deficit and increased levels of debt. The federal budget shows a stark contrast in priorities between the federal government and those of Canadians. The budget has an increase to the carbon tax, which will drive up costs on home heating, groceries, goods, and services across society. Increased taxes will cause those costs to be passed on to consumers and further increase costs for Canadians. As we grapple with an affordability crisis, the federal government is only making the problem worse. This federal government has failed to take decisive action on critical issues like Canada's alarmingly slow economic growth and the enormous financial pressures Canadians are experiencing. ਪ੍ਰਸਤਾਵਿਤ $57 ਬਿਲੀਅਨ ਦਾ ਬਜਟ ਉਮੀਦ ਤੋਂ ਵੱਧ ਮਜ਼ਬੂਤ ਆਰਥਿਕਤਾ ਅਤੇ ਸਭ ਤੋਂ ਅਮੀਰ ਕੈਨੇਡੀਅਨਾਂ ਤੇ ਨਵੇਂ ਟੈਕਸਾਂ ਦੇ ਵਿਚਾਲੇ ਆਇਆ ਹੈ। ਬੀਤੇ ਦਿਨੀ ਬਜਟ ਪੇਸ਼ ਕੀਤੇ ਜਾਣ ਤੋਂ ਪਹਿਲਾਂ ਬਹੁਤ ਸਾਰੇ ਨਵੇਂ ਖਰਚਿਆਂ ਦਾ ਐਲਾਨ ਕੀਤਾ ਗਿਆ ਸੀ, ਜਿਸ ਵਿੱਚ ਕੈਨੇਡੀਅਨ ਰੈਂਟਰਸ ਬਿੱਲ ਆਫ ਰਾਈਟਸ ਵੀ ਸ਼ਾਮਿਲ ਸੀ। ਕੈਨੇਡਾ ਦੀ ਮਹਿੰਗਾਈ ਦਰ ਮਾਮੂਲੀ ਵਾਧੇ ਨਾਲ 2.9% ਹੋ ਗਈ ਹੈ। ਗੈਸੋਲੀਨ ਅਤੇ ਰਿਹਾਇਸ਼ੀ ਲਾਗਤਾਂ ਕਰਕੇ ਵਾਧਾ ਦਰਜ ਕੀਤਾ ਗਿਆ ਹੈ। ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਵਿੱਚ ਮਾਰਚ ਮਹੀਨੇ ਦੌਰਾਨ ਮਾਮੂਲੀ ਵਾਧਾ ਦਰਜ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਅਨੁਸਾਰ ਗੈਸੋਲੀਨ ਦੀਆਂ ਕੀਮਤਾਂ ਵਿੱਚ ਵਾਧਾ ਤੇ ਰਿਹਾਇਸ਼ੀ ਲਾਗਤਾਂ ਮਹਿੰਗਾਈ ਦਰ ਨੂੰ ਉੱਪਰ ਲਿਜਾਣ ਵਿੱਚ ਅੰਸ਼ਕ ਤੌਰ ਤੇ ਜ਼ਿੰਮੇਵਾਰ ਰਹੀਆਂ ਨੇ। ਮਾਰਚ 2024 ਵਿੱਚ ਮਹਿੰਗਾਈ ਦਰ 2.9% ਦਰਜ ਕੀਤੀ ਗਈ। ਫਰਵਰੀ ਵਿੱਚ ਇਹ ਦਰ 2.8% ਸੀ। ਭਾਵੇਂ ਮਾਰਚ ਵਿੱਚ ਮਹਿੰਗਾਈ ਵਿੱਚ ਵਾਧਾ ਹੋਇਆ, ਪਰ ਗੈਸੋਲੀਨ ਦੀਆਂ ਕੀਮਤਾਂ ਨੂੰ ਮੰਨਫੀ ਕਰ ਦਈਏ ਤਾਂ ਸਥਿਤੀ ਵੱਖਰੀ ਹੋਵੇਗੀ। ਸਟੈਟਿਸਟਿਕਸ ਦੇ ਅਨੁਸਾਰ ਗੈਸੋਲੀਨ ਦੀਆਂ ਕੀਮਤਾਂ ਤੋਂ ਬਿਨਾਂ ਮਾਰਚ ਵਿੱਚ ਮਹਿੰਗਾਈ ਅਸਲ ਵਿੱਚ ਥੋੜੀ ਹੇਠਾਂ ਆਈ ਹੈ। ਹਵਾਈ ਆਵਾਜਾਈ ਵਰਗੀਆਂ ਸੇਵਾਵਾਂ ਦੀ ਮਹਿੰਗਾਈ ਦਰ 4.5% ਵਧੀ ਹੈ, ਪਰ ਵਸਤੂਆਂ, ਖਪਤਕਾਰਾਂ ਅਤੇ ਕਾਰੋਬਾਰਾਂ ਦੁਆਰਾ ਖਰੀਦੀਆਂ ਜਾਣ ਵਾਲੀਆਂ ਆਈਟਮਾਂ ਤਕਰੀਬਨ 1.1% ਦੀ ਦਰ ਤੇ ਸਨ। ਇੱਕ ਸਾਲ ਪਹਿਲਾਂ ਦੇ ਮੁਕਾਬਲੇ ਭੋਜਨ ਦੀਆਂ ਕੀਮਤਾਂ ਵਿੱਚ 3% ਦਾ ਵਾਧਾ ਹੋਇਆ ਹੈ, ਜਦਕਿ ਕੱਪੜਿਆਂ ਅਤੇ ਜੁੱਤੀਆਂ ਦੀਆਂ ਕੀਮਤਾਂ ਵਿੱਚ 2.7% ਦੀ ਗਿਰਾਵਟ ਆਈ ਹੈ। ਘਰੇਲੂ ਸੰਚਾਲਨ, ਫਰਨੀਚਰ ਅਤੇ ਉਪਕਰਨਾਂ ਦੀਆਂ ਕੀਮਤਾਂ ਵਿੱਚ 2.3% ਦੀ ਗਿਰਾਵਟ ਆਈ ਹੈ। ਸਮੁੱਚੀ ਰਿਹਾਇਸ਼ੀ ਲਾਗਤ ਵਿੱਚ ਪਿਛਲੇ ਸਾਲ ਦੇ ਮੁਕਾਬਲੇ 6.5% ਵਾਧਾ ਦਰਜ ਕੀਤਾ ਗਿਆ ਹੈ। ਕਿਰਾਏ ਅਤੇ ਮਾਰਗੇਜ ਲਾਗਤਾਂ ਮਹਿੰਗਾਈ ਦਰ ਨੂੰ ਉੱਪਰ ਵੱਲ ਰੱਖਣ ਦਾ ਅਹਿਮ ਕਾਰਕ ਰਹੇ ਨੇ। ਪਿਛਲੇ ਸਾਲ ਦੀ ਤੁਲਨਾ ਵਿੱਚ ਮਾਰਗੇਜ ਵਿਆਜ ਲਾਗਤ 25.4% ਅਤੇ ਕਿਰਾਏ 8.5% ਵੱਧ ਦਰਜ ਕੀਤੇ ਗਏ। ਮਾਰਗੇਜ ਵਿਆਜ ਦਰਾਂ ਮਹਿੰਗਾਈ ਦਰ ਵਿੱਚ ਇੱਕ ਵੱਡਾ ਯੋਗਦਾਨ ਪਾ ਰਹੀਆਂ ਨੇ। ਹਾਲਾਂਕਿ ਇਸ ਮਹੀਨੇ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲ ਨੇ ਕਿਹਾ ਕਿ ਜੂਨ ਵਿੱਚ ਵਿਆਜ ਦਰ ਵਿੱਚ ਕਟੌਤੀ ਸੰਭਾਵਨਾਵਾਂ ਦੇ ਦਾਇਰੇ ਦੇ ਅੰਦਰ ਹੈ, ਪਰ ਕੇਂਦਰੀ ਬੈਂਕ ਨੂੰ ਦਰਾਂ ਵਿੱਚ ਕਟੌਤੀ ਕਰਨ ਤੋਂ ਪਹਿਲਾਂ ਮਹਿੰਗਾਈ ਵਿੱਚ ਇੱਕ ਨਿਰੰਤਰ ਗਿਰਾਵਟ ਦੇਖਣ ਦੀ ਜ਼ਰੂਰਤ ਹੈ। ਐਲਬਰਟਾ ਦੀ ਸਰਕਾਰ ਬਜਟ 2024 ਰਾਹੀਂ ਸੂਬੇ ਭਰ ਵਿੱਚ ਕਮਿਊਨਿਟੀ ਹਾਊਸਿੰਗ ਚਲਾਉਣ ਲਈ ਐਲਬਰਟਾ ਦੇ 48 ਹਾਊਸਿੰਗ ਪ੍ਰਦਾਤਾਵਾਂ ਨੂੰ ਰਿਕਾਰਡ ਫੰਡਿੰਗ ਪ੍ਰਦਾਨ ਕਰ ਰਹੀ ਹੈ। ਸੀਨੀਅਰਜ਼, ਕਮਿਊਨਿਟੀ ਅਤੇ ਸੋਸ਼ਲ ਸਰਵਿਸਿਜ਼ ਮੰਤਰੀ ਜੇਸਨ ਨਿਕਸਨ ਨੇ ਵਾਧੀ ਲਾਗਤਾਂ ਅਤੇ ਮਹਿੰਗਾਈ ਦਾ ਮੁਕਾਬਲਾ ਕਰਨ ਵਿੱਚ ਹਾਊਸਿੰਗ ਪ੍ਰਦਾਤਾਵਾਂ ਦੀ ਮਦਦ ਲਈ ਫੰਡ ਦੇਣ ਦਾ ਐਲਾਨ ਕੀਤਾ। ਅਲਬਰਟਾ ਦੀ ਸਰਕਾਰ ਇਹ ਯਕੀਨੀ ਬਣਾਉਣ ਲਈ ਵਚਨਬੱਧ ਹੈ ਕਿ ਕਮਜ਼ੋਰ ਅਤੇ ਘੱਟ ਆਮਦਨੀ ਵਾਲੇ ਅਲਬਰਟਾ ਵਾਸੀਆਂ ਨੂੰ ਆਪਣੇ ਸਿਰ ਤੇ ਛੱਤ ਅਤੇ ਘਰ ਅਖਵਾਉਣ ਵਾਸਤੇ ਇੱਕ ਸੁਰੱਖਿਅਤ, ਸਥਿਰ ਅਤੇ ਕਿਫਾਇਤੀ ਜਗ੍ਹਾ ਮਿਲ ਸਕੇ ਅਤੇ ਅਲਬਰਟਾ ਦੇ ਰਿਹਾਇਸ਼ ਪ੍ਰਦਾਤਾ ਉਸ ਵਚਨਬੱਧਤਾ ਦਾ ਮੁੱਖ ਹਿੱਸਾ ਨੇ। ਬਜਟ 2024 ਅਲਬਰਟਾ ਦੇ ਹਾਊਸਿੰਗ ਪ੍ਰਦਾਤਾਵਾਂ ਨੂੰ ਆਪਰੇਟਿੰਗ ਫੰਡਿੰਗ ਵਿੱਚ $21 ਮਿਲੀਅਨ ਦੇ ਵਾਧੇ ਦਾ ਵਾਅਦਾ ਕਰਦੇ ਨੇ, ਜਿਸ ਦਾ ਮਤਲਬ ਹੈ ਕਿ ਉਹ 2024-25 ਵਿੱਚ ਕੁੱਲ $75 ਮਿਲੀਅਨ ਪ੍ਰਾਪਤ ਕਰਨਗੇ। ਇਹ ਫੰਡਿੰਗ ਯੂਨਿਟਾਂ ਨੂੰ ਖੁੱਲ੍ਹਾ ਰੱਖੇਗਾ ਅਤੇ ਰੋਜ਼ਾਨਾ ਵਧ ਰਹੇ ਖਰਚਿਆਂ ਜਿਵੇਂ ਕਿ ਉਪਯੋਗਤਾਵਾਂ, ਸਪਲਾਈਆਂ ਅਤੇ ਸਟਾਫਿੰਗ ਨੂੰ ਕਵਰ ਕਰਨ ਵਿੱਚ ਮਦਦ ਕਰੇਗਾ। 1,10,000 ਤੋਂ ਵੱਧ ਅਲਬਰਟਨ ਇਸ ਵੇਲੇ 60,000 ਤੋਂ ਵੱਧ ਸਰਕਾਰੀ ਸਬਸਿਡੀ ਵਾਲੇ ਘਰਾਂ ਵਿੱਚ ਰਹਿੰਦੇ ਨੇ ਤੇ ਰਹਿਣ ਸਹਿਣ ਦੀ ਲਾਗਤ ਵਧਣ ਦੇ ਨਾਲ ਮੰਗ ਤੇਜ਼ੀ ਨਾਲ ਵਧ ਰਹੀ ਹੈ। ਇਸ ਮੌਕੇ ਮੰਤਰੀ ਜੇਸਨ ਨਿਕਸਨ ਨੇ ਕੀ ਕਿਹਾ, ਆਓ ਸੁਣਦੇ ਹਾਂ। Right now, though, more than 110,000 Albertans live in over 60,000 government-subsidized housing units, and with the cost of living rising, demand is rapidly growing. In consultation with our housing providers, it was clear that more funding was needed to meet the increased demands and keep operations running smoothly. Our government heard that and is taking action. Consequently, today, Alberta is announcing an historic $21 million increase in operating funding for our housing providers to help them manage their rising day-to-day expenses.
This is an increase of nearly 40% compared to Budget 2023 and will bring the total funding up to approximately $75 million in Budget 24-25. This funding will be distributed to all housing providers across the province that operate family and community housing. Our housing providers will be able to put this money to use in supporting their hardworking staff, covering utilities and routine maintenance, and addressing costs associated with unit turnover, processing applications, and managing wait lists. These are critical operations and services that we simply cannot put on the back burner. By ensuring operations run smoothly, we can assure that vulnerable and low-income Albertans have access to affordable places to call home. ਸੂਬੇ ਭਰ ਵਿੱਚ ਕਿਫਾਇਤੀ ਰਿਹਾਇਸ਼ ਪ੍ਰਦਾਤਾ ਇਹ ਯਕੀਨੀ ਬਣਾਉਣ ਲਈ ਮਹੱਤਵਪੂਰਨ ਕੰਮ ਕਰ ਰਹੇ ਨੇ ਕਿ ਘੱਟ ਆਮਦਨੀ ਵਾਲੇ ਅਲਬਰਟਾ ਵਾਸੀਆਂ ਨੂੰ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਲੇ ਸੁਰੱਖਿਅਤ ਸਥਿਰ ਕਿਫਾਇਤੀ ਘਰਾਂ ਤੱਕ ਪਹੁੰਚ ਮਿਲ ਸਕੇ। ਅਲਬਰਟਾ ਦੀ ਸਰਕਾਰ ਇਹਨਾਂ ਪ੍ਰਦਾਤਾਵਾਂ ਨੂੰ ਵੱਧ ਰਹੀਆਂ ਲਾਗਤਾਂ ਅਤੇ ਮਹਿੰਗਾਈ ਦੇ ਦਬਾਅ ਨੂੰ ਘਟਾਉਣ ਵਿੱਚ ਮਦਦ ਕਰਨ ਲਈ ਵਚਨਬੱਧ ਹੈ ਤਾਂ ਜੋ ਉਹ ਘੱਟ ਆਮਦਨੀ ਵਾਲੇ ਅਲਬਰਟਾ ਵਾਸੀਆਂ ਨੂੰ ਸੂਬੇ ਭਰ ਦੇ ਭਾਈਚਾਰਿਆਂ ਵਿੱਚ ਲੋੜੀਂਦੇ ਘਰ ਲੱਭਣ ਵਿੱਚ ਮਦਦ ਕਰਨਾ ਜਾਰੀ ਰੱਖ ਸਕਣ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵਿੱਤ ਮੰਤਰੀ ਕ੍ਰਿਸਟੀਆ ਫਿਨਲੈਂਡ ਨੇ ਬਜਟ 2024 ਕੀਤਾ ਪੇਸ਼। $52.9 ਬਿਲੀਅਨ ਖਰਚਣ ਦੀ ਯੋਜਨਾ ਉਲੀਕੀ। ਹਾਊਸਿੰਗ ਨੂੰ ਲੈ ਕੇ ਬਜਟ 2024 ਦੇ ਰਾਹੀਂ ਕੀਤਾ ਗਿਆ ਨਿਵੇਸ਼। $8.5 ਬਿਲੀਅਨ ਹਾਊਸਿੰਗ ਲਈ ਕੀਤੇ ਗਏ ਅਲਾਟ। ਬਜਟ ਦੇ ਰਾਹੀਂ ਅਮੀਰ ਕੈਨੇਡੀਅਨਸ ਤੇ ਟੈਕਸ ਵਾਧਾ ਸ਼ਾਮਿਲ। 1% ਤੋਂ ਘੱਟ ਕੈਨੇਡੀਅਨਸ ਹੋਣਗੇ ਪ੍ਰਭਾਵਿਤ। ਅਲਬਰਟਾ ਨੇ ਫੈਡਰਲ ਸਰਕਾਰ ਦੇ ਬਜਟ ਤੇ ਚੁੱਕੇ ਕਈ ਤਰ੍ਹਾਂ ਦੇ ਸਵਾਲ। 2024 ਦੇ ਬਜਟ ਦਾ ਜਵਾਬ ਦੇਣ ਲਈ ਐਡਮਿੰਟਨ 'ਚ ਕੀਤੀ ਪ੍ਰੈਸ ਕਾਨਫਰੰਸ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।